अस्सलाम वालेकुम। मैं आ गया एक होर वीडियो नाल। की हाल चाल सारा दा ठीक ठाक हो। तो अज का दिन हैगा ये भी गराज हो गया साडा खराब तो वह सही तरह खोलता नहीं हैगा तो उन्होंने अज आप करना फिक्स। तो मैं सद्या सीगा हारस नूं ते वह आ गया वा तो हुण करदे गराज फिक्स। तुहानूं ना हारस भाई दे नाल मुलाकात कराउने तुहाडी। तुहानूं सामने देख रहे होना ये हारस भाई तो ये हारस भाई आए साडे ना कह लो घर दे हैंडीमैन भी हैगे तो इन्होंने ना अज आप गराज सैट करना हैगा वा। ਅੱਜ ਫਜ਼ਾਨ ਭਾਈ ਦਾ ਗਰਾਜ ਫਿਕਸ ਹੋਏਗਾ ਜੀ। ਚੱਲ ਗਰਾਜ ਖੋਲ। ਆ ਦੇਖੋ ਗਰਾਜ ਖੁੱਲ ਜਾਂਦਾ ਵਾ ਤੇ ਇੱਥੋਂ ਆ ਦੇਖੋ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਵਾ ਵੀ ਇੱਥੋਂ ਜਿਹੜਾ ਗਰਾਜ ਹੈ ਨਾ ਇਹ ਵਿੰਗਾ ਹੋ ਗਿਆ ਵਾ। ਆ ਦੇਖੋ ਇੱਦਾਂ ਤੇ ਇਹਨੂੰ ਅੱਜ ਸੈੱਟ ਕਰਨਾ ਵਾ ਤੇ ਇਹਨੂੰ ਪਹਿਲਾਂ ਸੈੱਟ ਕਰਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਨਾ ਆਪਾਂ ਕੋਕੋ ਦੀ ਖੁਰਾਕ ਜਿਹੜੀ ਆ ਉਹ ਮੋੜਨ ਜਾਣੀ ਆ। ਉਹ ਸਹੀ ਨਹੀਂ ਹੈਗੀ, ਉਹਨੂੰ ਪਸੰਦ ਨਹੀਂ ਆਈ ਬਿੱਲੀ ਨੂੰ ਖੁਰਾਕ, ਉਹ ਰਿਟਰਨ ਕਰਨੀ ਆ ਤੇ ਫਿਰ ਉਹ ਜਾ ਕੇ ਨਾ ਉਹਦੀ ਖੁਰਾਕ ਨਵੀਂ ਲੈ ਕੇ हाजी कहना कि डाटा चोर वाले से कल देखने गए बालर घर ना बराड़ चाल बंद ਉੱਥੇ ਹੈਗਾ ਵੀ 3 4 4:30 ਦਾ। ਹਾਂ ਇੱਥੇ 3 ਮਿੰਟ ਹੁੰਦਾ ਕਹਿੰਦਾ ਸੀ 6:30 ਬੜਾ ਮਹਿੰਗਾ ਇੱਥੇ। ਹੈਗਾ ਤੇਰੇ ਪਲਾਟ ਤੇ ਲੱਗ ਗਿਆ ਨਾ ਉਧਰ ਇਹ ਵੀ ਬੜਾ ਫਰਕ ਇਹ ਇਹਦਾ ਰੌਲਾ ਹੈ। ਹਾਈਵੇ ਨਾਲ ਲੱਗ ਗਿਆ ਨਾ ਉਹ ਹੀ ਨਾ। ਹਾਂ ਉਧਰ ਤੇ ਦਿਖਾਈ ਨਹੀਂ ਹੈ। ਇਹ ਵੀ ਹੈ ਇੰਨਾ ਫਰਕ ਫਾਇਦੇ ਉਹ ਬਿਲਡਰ ਵੀ ਡਿਪੈਂਡ ਕਰਦਾ ਨਾ ਬਿਲਡਰ ਇੱਧਰ ਬਿਲਡਰ ਹੋਰ ਜਿਹੜੇ ਇੰਸਪੈਕਸ਼ਨ ਵਾਲੇ ਤੇ ਉਹ ਸਾਡੇ ਬਾਬਾ ਸੀਗਾ ਵੇ। ਉਹ ਠਹਿਰ ਇੱਥੇ ਜਿਹੜਾ ਵਾ ਨਾ ਅਸੀਂ ਸ਼ਟਰ ਜਿਹੜਾ ਵਾ ਦਾ ਪਹਿਲਾ ਜਿਹੜੀ ਚਾਦਰ ਹੈਗੀ ਆ ਉਹ ਖੋਲ ਲਈ ਆ। 4 ਪੀਸਿਸ ਦੇ ਵਿੱਚ ਹੈਗਾ ਵਾ। ਪਹਿਲੋਂ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਕੈਮਰੇ ਦੇ ਵਿੱਚ ਨਾ ਵੀ ਇਹ ਹੁਣ ਅਸੀਂ ਆਲਮੋਸਟ ਖੋਲ ਲਈ ਹੈਗੀ ਆ ਤੇ ਖੋਲ ਕੇ ਤੇ ਪਹਿਲਾਂ ਇਹਨੂੰ ਥੱਲੇ ਰੱਖਾਂਗੇ। ਫੋਨ ਕਰ ਲਾ ਮੈਂ ਕਿਹਾ ਆਪਾਂ ਅੱਗੇ ਵੀ ਪਤਾ ਨਹੀਂ ਭੋਰਾ ਸਾਈਡ ਨੂੰ ਹੀ ਕਰਕੇ ਲਾਇਆ ਸੀਗਾ ਹਨਾ। ਇਹ ਕਿਹੜੇ ਆ ਗੋਟੀ ਵੀ ਫੜ ਲਈ ਆ ਲਓ ਜੀ। ਆਹ ਖੋਲ ਲਿਆ ਵਾ ਤੇ ਆਹ ਦੇਖੋ ਤੁਸੀਂ ਆਹ ਇੱਥੋਂ ਆਹ ਵਿੰਗਾ ਹੋਇਆ ਪਿਆ ਇੱਧਰੋਂ ਆਹ ਸਾਰੇ ਤੇ ਆਹ ਪੱਤਰੀ ਵੀ ਵਿੰਗੀ ਹੋਈ ਆ ਦੇਖੋ। ਤੇ ਚੱਲਦੇ ਹੋਮ ਡਿਪੋ ਤੇ ਉੱਥੋਂ ਜਾ ਕੇ ਸਮਾਨ ਲੈ ਕੇ ਆਉਂਦੇ। ਉਹ ਪਿੱਕਾ ਖੜਾ ਵਾ ਤੇ ਇੱਥੇ ਚੱਲਦੇ ਆ। ਤੇ ਅੱਜ ਵੀ ਦੇਖੋ ਗਰਮੀ ਹੈਗੀ ਆ, ਧੁੱਪ ਨਿਕਲੀ ਹੋਈ ਆ। ਤੇ ਇੱਕ ਦੂਜਾ ਹਰਸ ਭਾਈ ਨੇ ਕਹਿ ਰਹੀ ਥੋੜਾ ਟਾਈਮ ਨਾਲ ਆ ਜਾਣਾ। ਪੂਰੇ 3-2:30 ਵਜੇ ਆਇਆ ਵਾ ਵੀ ਕਹ ਲਓ ਵੀ ਨਾ ਸਿਖਰ ਦੁਪਹਿਰੇ ਵੀ ਇੱਥੇ ਗਰਮੀ ਪਰ 45 ਮਿੰਟ ਕਹਿੰਦਾ ਕਿ ਹੋ ਗਿਆ ਮੈਨੂੰ ਆਇਆ ਨੂੰ ਨਾ, ਜਿੱਦਾਂ ਕਿ ਕਹਿੰਦਾ
ਚੱਲਦੇ ਹਾਂ ਹੋਮ ਡਿਪੂ ਤੇ ਲਈਏ ਜਾ ਕੇ ਸਮਾਨ ਡਿਪੂ ਦੇ ਵਿੱਚ ਤੇ ਨਟ ਬੋਲਟ ਵੀ ਲੈਣਾ Got the 3 sandwiches. Yeah. ਨਟ ਬੋਲਟ ਤੇ ਆਪ ਹੈ ਅੱਛਾ ਛੋਟੀਆਂ ਪਤਰੀਆਂ ਵੀ ਇੱਥੇ ਹੀ ਪਈਆਂ ਹੁੰਦੀਆਂ ਨੇ ਜਾਂ ਉੱਥੇ ਦੇਖੀਏ ਇੱਥੇ ਗਰਾਜ ਦਾ ਸਮਾਨ ਪਿਆ ਹੁੰਦਾ ਨਹੀਂ ਉੱਥੋਂ ਆਪਾਂ ਕਿਹੜਾ If I'm on your way, I can move here. That's fine, no, you're good. ਯਾਰ ਉਹ ਆਪਾਂ ਨੂੰ ਫਿਰ ਦੂਜੀਆਂ ਲੈ ਲਈਏ ਜਿਹੜੀਆਂ ਬਾਲਿਆਂ ਨੂੰ ਲੱਗਦੀਆਂ ਪਤਰੀਆਂ ਤਕਰੀਬਨ ਆਪਾਂ ਉਦਾਂ ਦੀਆਂ ਲੈਣੀਆਂ ਵਾ ਉਹੀ ਸ਼ਾਇਦ ਆਪਾਂ ਨੂੰ ਚਾਹੀਦੀ ਹੈ ਯਾਰ ਉਹ ਮੈਂ ਕਿੱਥੋਂ ਲਗਿਆ ਹੋਮ ਡਿਪੂ ਦਾ ਯਾਰ ਉਹ ਪੈਕਟ ਦੇ ਵਿੱਚ ਸੀਗੀਆਂ ਡਾਕਟਰ ਪਤਰੀਆਂ ਯਾਰ ਆ ਦੇ ਜਿੱਦਾਂ ਆ ਹੈ ਨਾ ਉਹ ਇਹ ਸ਼ਾਇਦ ਨਹੀਂ ਮੈਂ ਸਮਝ ਗਿਆ ਤੇ ਕਿਹੜੀ ਗੱਲ ਕਰ ਉਹ ਮੈਂ ਪੈਕਟ ਦੇ ਵਿੱਚ ਲਗਿਆ ਸੀਗਾ ਉਹ ਪੈਕਟ ਜਿੱਥੇ ਕਿਲਕੁਲ ਟੰਗੇ ਪੈਕਟਾਂ ਵਾਲੇ ਉੱਥੇ ਦੇਖੋ ਇੱਥੋਂ ਨਹੀਂ ਲੱਭਣੀ ਆ ਜਾ ਮਤਲਬ 4 ਹੋ ਗਈਆਂ ਆਪਾਂ ਇੱਕ ਪਾਸੇ ਹੀ ਲਾਉਣੀਆਂ ਕਿ ਅੰਦਰ ਬਾਹਰ ਇੱਕ ਪਾਸੇ ਨਹੀਂ ਅੰਦਰ ਬਾਹਰ ਕੀ ਲਾਉਣੀਆਂ ਇੱਕ ਪਾਸੇ ਹੀ ਲਾ ਲੈਣੇ ਬਸ ਚੱਲ ਫਿਰ ਚੱਲ ਹੋਰ ਹੁਣ ਕਿੱਲ ਇਹਦੇ ਵਿੱਚ ਕਿੱਲ ਵੀ ਨਹੀਂ ਹੋਣੇ ਸਕਰੂ ਲੈਣੇ ਆਪਾਂ ਦੂਜੀ ਨਟ ਵਾਲੇ ਹਾਂ ਨਟ ਵਾਲੇ ਚੱਲ ਫਿਰ ਵਾਪਸ ਉੱਥੇ ਚਲ ਬਸ ਵਾਸ਼ਰ ਜਿਹੜੀ ਹੈ ਨਾ ਉਹ ਲੈ ਲਾ ਬਾਹਰਲੇ ਪਾਸਿਓਂ ਨਟ ਆਪਾਂ ਕੱਸਾਂਗੇ ਇੱਕ ਪਾਸੇ ਵਾਸ਼ਰ ਪਾ ਲਈਏ ਬਾਹਰਲੇ ਪਾਸੋਂ ਚੱਲ ਲੈ ਲਾ ਫਿਰ ਚੱਕ ਲਾ ਬਾਹਰ ਵਾਲੇ ਪਾਸੇ ਨਹੀਂ ਪਾ ਲਈਏ ਆਹ ਪਈਆਂ ਆਹ ਛੋਟੀਆਂ ਨਹੀਂ ਆਹ ਲਿਖਿਆ ਲੈ ਥੋੜੀ ਆਹ ਥੱਲੇ ਥੋੜੀ ਜਿਹੜੀ ਇਦਾਂ ਵੱਡੀ ਜੀ ਹੁੰਦੀ ਹੈ ਆਹ ਦਿੱਤਾ ਪਈ ਫਿਰ ਇਹੀ ਆ ਵੱਡੀ ਹੋਰ ਨਹੀਂ ਆ ਸ਼ੋ 13 14 15 ਲੈ ਚ ਪਾ ਲਾ ਉੱਥੇ ਜਾ ਕੇ 16 ਕਰ ਲੈ ਚੱਲ ਬਸ ਹਾਂ ਹੋਰ ਕੁਛ ਨਹੀਂ ਲੈਣਾ ਥੋੜੀ ਲੈਣੀ ਆ ਥੋੜੀ ਗੱਲ ਲੋ ਜੀ ਨਟ ਕਾਬਲੇ ਲੈ ਲਿਆ ਤੇ ਹੁਣ ਨਾ ਥੋੜੀ ਰਹਿ ਗਈ ਆ ਥੋੜੀ ਜਿੰਨੀ ਵਾਰੀ ਵੀ ਅਸੀਂ ਕੋਈ ਕੰਮ ਕਰਦੇ ਆ ਨਾ ਸਾਡੇ ਕੋਲ ਥੋੜੀ ਨਹੀਂ ਹੁੰਦੀ ਤੇ ਹੁਣ ਅੱਜ ਚੇਤਾ ਆਇਆ ਵਾ ਤੇ ਅੱਜ ਜਿਹੜਾ ਨਾ ਆਪਾਂ ਥੋੜੀ ਵੀ ਲੈ ਹੀ ਚੱਲੀਏ ਥੋੜੀ ਲੈ ਕੇ ਜਾਣੀ ਅੱਜ ਜੋ ਮਰਜ਼ੀ ਹੋ ਜਾਵੇ ਇੱਧਰਲੇ ਪਾਸੇ ਪਈਆਂ ਲੱਗ ਰਹੀਆਂ ਹੁਣ ਸਸਤਾ ਮਾਲ ਲੈ ਲਾ ਕਿਹੜੀ ਹੈ ਆਈ ਗਈ ਆਹੋ ਇਹੀ ਲੈ ਲਾ ਯਾਰ ਅੱਛਾ ਇੱਕ ਆਰੀ ਲੈਣੀ ਯਾਰ ਮੈਂ ਬਣਾ ਲੈ ਲਾ ਚੱਲ ਇਹ ਲੈ ਲਾ ਇੱਕ ਆਰੀ ਵੀ ਲੈਣੀ ਛੋਟੀ ਆਰੀ ਇੱਕ ਲੈਣੀ ਆ ਤੇ ਪਿੱਛੇ ਆੜੂ ਦਾ ਬੂਟਾ ਜਿਹੜਾ ਨਾ ਬਹੁਤ ਵਧਿਆ ਹੋਇਆ ਵਾ ਤੇ ਉਹ ਕੱਟਣਾ ਹੈਗਾ ਵਾ ਤੇ ਉਹਦੇ ਲਈ ਆਰੀ ਲੈਣੀ ਤੋ ਕਟਰ ਨਹੀਂ ਕੱਟੂਗਾ ਨਹੀਂ ਉਹ ਕਟਰ ਨਾਲ ਨਹੀਂ ਕੱਟ ਹੋਣਾ ਉਹ ਵੱਡਾ ਹੋ ਗਿਆ ਵਾ ਤੇ ਆਰੀ ਕਿੱਥੇ ਪਈ ਹੋਏਗੀ ਵੱਡੀ ਸਾਤ ਆ ਪਏ ਆ ਇਹ ਤਾਂ ਯਾਰ ਦੂਜੀ ਲੱਕੜ ਕੱਟਣ ਵਾਲੇ ਨਹੀਂ ਗੇ ਆ ਦੇਖਾਂ ਇਸੇ ਚੀਜ਼ ਲਈ ਆ ਲਾਰੇ ਬੂਟੇ ਵੱਢਣ ਵਾਲੀ ਯਾਰੀ ਜਿਹੜੀ ਨਾ ਗਾਰਡਨ ਸੈਂਟਰ ਦੇ ਵਿੱਚ ਪਈ ਆ ਦੇਖੋ ਆ ਗਾਰਡਨ ਸੈਂਟਰ ਸਾਰਾ ਤੇ ਇੱਧਰ ਮੈਨੂੰ ਲੱਗਦਾ ਟ੍ਰਿਮਰ ਤੇ ਹਾਂ ਇੱਧਰ ਪਿਆ ਐਕਸਕਿਊਜ਼ ਮੀ Yes. I'm looking for a saw to cut the plants. A saw? Or where you guys got the cutters and stuff, the shovels? Shovels are on aisle 3 right there, all the way near the back on your right hand side. This, the first one? ਆ ਜਾ ਉਰੇਗਾ ਆ ਕੀ ਉਹ ਛੋਟੀਆਂ ਆ ਰਹੀਆਂ ਇੱਥੇ ਪਈਆਂ ਨਹੀਂ ਪਈਆਂ ਤੇ ਉਹ ਦਰਖਤ ਕੀ ਕੱਟਣ ਵਾਲੀਆਂ ਮੰਮਾ ਇੱਥੇ ਲੱਗਣੀਆਂ ਯਾਰ ਆ ਦੇਖ ਆ ਗਿੱਲਾ ਦਰਖਤ ਜਿਹੜੇ ਕੱਟਣ ਨੂੰ ਆ ਇੱਥੇ ਹੀ ਪਿਆ ਸਮਾਨ ਪਰ ਇਹ ਦੂਜੇ ਹੈਗੇ ਨੇੜੇ ਵਾਲੀਆਂ ਦੂਜੀਆਂ ਵੀ ਇੱਥੇ ਹੀ ਹੋਈਆਂ ਸਰ ਆ ਰਹੀ ਆ ਤੇ ਆਪਾਂ ਲੈ ਲਈ ਆ ਵੀ ਜਿਹੜੀ ਦੇ ਇਹਦੇ ਨਾਲ ਨਾ ਦਰਖਤ ਵੱਢਣੇ ਹੈਗੇ ਆ ਤੇ ਇਹ ਆ ਲੈ ਕੇ ਚੱਲਦੇ ਆ ਸੈੱਟ ਹੋ ਗਿਆ ਕੰਮ ਆ ਜਾ ਬਈ ਡਾਕਟਰ ਚੱਲੀਏ ਬਈ ਚਲਿਏ ਜਾ ਕੇ ਪੇ ਕਰਦੇ ਆ ਤੇ ਫਿਰ ਜਾ ਕੇ ਨਾ ਗਰਾਜ ਦਾ ਸੈੱਟ ਕਰਦੇ ਆ ਆਪਾਂ ਲਓ ਬਸ ਉਹ ਬਣਾ
discount? Huh? Do you have a Pro Rewards and No. military discount? Do you want to save $25 for signing up for a credit? No. ਮੋਰੇ ਮੂਰੇ ਕਰਨ ਨੂੰ ਵੀ ਕੁਛ ਹੈਗਾ ਘਰ ਕੇ ਨਹੀਂ? ਕੁਛ ਤਾਂ ਹੋਏਗਾ ਹੀ। ਆ ਦੇਖ ਆ ਲੱਭੀ ਨਾ ਤੂੰ ਹੁੰਦਾ ਕਿ ਇੱਥੇ ਹੈ ਨਹੀਂ। You guys want a bag? It's okay. Okay. Thank you. ਲੋਰੀ ਪੇ ਕਰਤਾ ਤੇ ਹੁਣ ਚਲੀਏ ਘਰ ਨੂੰ ਤੇ ਜਾ ਕੇ ਗਰਾਜ ਛੱਡ ਕਰੀਏ। ਬਹੁਤ ਗਰਮੀ ਪੈ ਰਹੀ ਹੈ। ਹਾਂਜੀ ਅਸੀਂ ਆ ਗਏ ਵਾਪਸ ਤੇ ਹੁਣ ਅਸੀਂ ਕੰਮ ਆਪਣਾ ਸਾਡਾ ਜਿਹੜਾ ਵਾ ਨਾ ਜਾਰੀ ਹੈ। Still angles. ਆਉ ਟੌਰ ਟੱਪਾ ਲਾ ਕੇ ਜਿਹੜੇ ਗੇੜੇ ਕਰਦੇ ਮੈਂ ਉਹਨਾਂ ਟੀਨਾਂ ਵਿੱਚੋਂ ਨੀ ਹੱਥ ਜਿੱਡਾ ਹੁੰਦਾ ਏ ਮੌਜਰ ਟੰਗਿਆ ਨੀ ਬੈਗੀ ਜੀਨਾਂ ਵਿੱਚ ਨੀ ਨਵੀਂ ਜਿਹੀ ਮੰਡੀਰ ਉੱਠੀ ਤੇਰੇ ਸ਼ਹਿਰ ਦੀ ਵਿੱਚ ਨਾਮ ਜੱਟ ਦਾ ਤੂੰ ਸੁਣਿਆ ਤਾਂ ਬਹੁਤ ਹੋਣਾ ਦੇਖਿਆ ਨੀ ਹੋਣਾ ਮੈਨੂੰ ਸੀਨਾਂ ਵਿੱਚ ਨੀ ਆਉ ਜਦੋਂ ਕਿਤੇ ਨਿਕਲੇ ਹੋਏ ਬਾਹਰ ਹੁੰਦੇ ਆ ਨੀ ਉਦੋਂ ਕਾਲ ਹੁੰਦਾ ਆ ਨੀ ਮੈਂ ਕਿਹਾ 3-4 ਤੇ ਕੁਝ ਦਾ ਨੀ ਗੋਲੀ ਵਾਲਾ ਸੱਪ ਛਪਿਆ ਨੀ ਮਿੱਤਰਾਂ ਦੀ ਕਾਰ ਤੇ ਆਉ ਕੁਝ ਦਾ ਨੀ ਗੋਲੀ ਵਾਲਾ ਸੱਪ ਛਪਿਆ ਨੀ ਮਿੱਤਰਾਂ ਦੀ ਕਾਰ ਤੇ ਕਰਨਾ ਤੇਰੇ ਸ਼ਹਿਰ ਸੋਹਣੀਏ ਆਓ ਖੋਈ ਹੋਈ ਜੀ ਵਾਇਗਨੇ ਆ ਥੱਲੇ ਮਿੱਠੀਏ ਜਾਂਦੀ ਫਾਕੇ ਵੱਢਦੀ ਰਾਈਟ ਵਿੰਡੋ ਬੋਨਟ ਤੇ ਬੱਚੇ ਹੋਇਆ ਜਿਹਦੇ ਫੈਰ ਸੋਹਣੀਏ ਮੇਰੇ ਨਾਲ ਇੱਕ ਜੇ ਇੱਥੇ ਆ ਪੱਤਰੀ ਸਿੱਧੀ ਕਰ ਰਹੇ ਤੇ ਇੱਥੇ ਆ ਤੁਸੀਂ ਦੇਖ ਸਕਦੇ ਹੋ ਵੀ ਆ ਪੱਤਰੀਆਂ ਸੀ ਲਾ ਕੇ ਨਾ ਤੇ ਇੱਥੇ ਆ ਨਟ ਲਾਤੇ ਘਰ ਉਧਰੋਂ ਐਨ ਪਾ ਕੇ ਸਿੱਧਾ ਸੈਟ ਆ ਗਿਆ ਉੱਤੇ ਦੇਖੋ ਹਾਂ ਸਿੱਧਾ ਹੀ ਹੈ ਸਹੀ ਹੈ ਲਾ ਇਹਦਾ ਪੇਚ ਪੱਤਰੀ ਤਾਂ ਹੋ ਗਈ ਆ ਲੱਗ ਗਿਆ ਸਾਈਡ ਦੇ ਉੱਤੇ ਵੀ ਪੱਤਰੀਆਂ ਦੋਵਾਂ ਪਾਸੇ ਲੱਗ ਗਈਆਂ ਹੁਣ ਜਿਹੜਾ ਨਾ ਆ ਦੂਸਰਾ ਇੱਥੋਂ ਵਾਰ ਇੱਥੋਂ ਗੰਗਾ ਤੇ ਇਹਨੂੰ ਖੋਲ ਕੇ ਨਾ ਹੁਣ ਇਹਨੂੰ ਸੈੱਟ ਕਰਦੇ ਹੈਗੇ ਜਦੋਂ ਇੱਕ ਵਾਰੀ ਇਹ ਹੋਣ ਲੱਗ ਜਾਂਦਾ ਨਾ ਖਰਾਬ ਇਹ ਫਿਰ ਚੱਲਦੇ ਪਹਿਲੋਂ ਥੋੜਾ ਪਹਿਲੋਂ ਤੇ ਚੱਲਦਾ ਹੀ ਇਦਾਂ ਹੋਇਆ ਸੀਗਾ ਚੱਲ ਚੌਕੀ ਯਾਰ ਇਧਰੋਂ ਪਾ ਲਾ ਥੱਲੇ ਕੁਰਸੀ ਰੱਖਦਾ ਤੂੰ ਪਾ ਲਾ ਪਹਿਲੋਂ ਯਾਰ ਚੱਲ ਆ ਜਾ ਇਹਦਾ ਪਈਆ ਕਿੱਥੇ ਇਹਦਾ ਪਈਆ ਤੇ ਤੁਸੀਂ ਕੱਢ ਕੇ ਰੱਖਿਆ ਯਾਰ ਇਹਦਾ ਸਹੀ ਹੈ ਆਉਂਦਾ ਚੋਣਾ ਵਿੱਚ ਪਾ
ਅੱਗੇ ਨਾਲ ਜਦੋਂ ਬੰਦ ਹਿਲਦਾ ਬਹੁਤ ਸੀਗਾ ਉਹ ਇਸੇ ਤੋਂ ਹਿਲਦਾ ਸੀਗਾ ਨਾ ਉਹ ਲੱਗੇ ਤੋਂ ਜ਼ਿਆਦਾ ਹੁਣ ਵਧੀਆ ਜੀ ਕਰਕੇ ਵੀਡੀਓ ਬਣਾਈ ਮੈਂ ਕਹਿੰਦਾ ਮੇਰੀ ਐਡਵਰਟਾਈਜ਼ਮੈਂਟ ਤੁਸੀਂ ਕਰ ਦੇਣੀ ਹੈ ਕੰਮ ਕਰਨ ਤੋਂ ਬਗੈਰ ਹੀ ਨਹੀਂ ਠੀਕ ਹੈ ਜੀ ਗਰਾਜ ਹੋ ਗਿਆ ਸਾਡਾ ਸੈੱਟ ਹੁਣ ਆਪਾਂ ਚੱਲਦੇ ਪਏ ਆ ਕੋਪਰੀ ਫੂਡ ਲੈਣ ਤੇ ਜਾ ਰਹੇ ਜੀ ਮੈਂ ਆ ਗਿਆ ਪੈਟਕੋ ਦੇ ਉੱਤੇ ਤੇ ਹੁਣ ਚੱਲਦੇ ਆ ਅੰਦਰ ਤੇ ਨਾ ਉੱਥੋਂ ਦੀ ਖੁਰਾਕ ਲੈਣੇ ਲਓ ਜੀ ਕੈਟ ਫੂਡ ਲੈ ਲਿਆ ਵਾ ਤੇ ਹੁਣ ਚੱਲਦੇ ਆ ਘਰ ਨੂੰ ਤੇ ਇਸੇ ਦੇ ਨਾਲ ਹੀ ਨਾ ਅੱਜ ਦਾ ਵਲੌਗ ਕਰਦੇ ਖਤਮ ਤੇ ਮੇਰੇ ਵੱਲੋਂ ਸਾਰਿਆਂ ਨੂੰ ਅੱਲਾ ਹਾਫਿਜ਼ ਆਓ ਦਿਲ ਦਾ ਨਹੀਂ ਮਾੜਾ